ਉਹਨੇ ਸੁਸਾਈਡ ਨਹੀਂ ਕੀਤਾ ਉਹਨੂੰ ਮਾਰਿਆ ਗਿਆ ਹੈ ਦਾਜ ਵੀ ਦਾਜ ਪਿੱਛੇ ਤੰਗ ਕਰਦੇ ਸੀ ਹੁਣ ਦਾਜ ਪਿੱਛੇ ਤੰਗ ਕਰ ਰਹੇ ਸੀ ਦਾਜ ਵੀ ਦੇ ਦੇਣਾ ਸੀ ਪੈਸੇ ਵੀ ਜੋੜੇ ਪਏ ਦਾਜ ਵਾਸਤੇ ਪਰ ਦਾਜ ਦੇਣਾ ਕਿ लुधियाना के न्यू शिमला कलोनी विच उस समय माहौल गमगीन हो गया जदों एक विहुता दे वल्लों अपनी जीवन लीला समाप्त कर ली गई। मृतक लड़की के परिवार का कहना है कि लड़की नू उसका सहुरा परिवार दहेज कारण तंग परेशान करता सी, जिस तो तंग होकर लड़की ने यह कदम चुकया है। दस दिए कि लड़की का विआह 3 साल पहला होया सी ते उसके एक 1.5 साल की बच्ची भी है। ਤੇ ਅੱਜ ਜਿਹੜੀ ਸੁਸਾਈਡ ਹੋਇਆ ਕਿਹਦਾ ਸੁਸਾਈਡ ਹੋਇਆ ਔਰ ਕਿੰਨੇ ਕੁ ਵਜੇ ਦੇ ਕਰੀਬ ਹੋਇਆ ਔਰ ਤੁਹਾਨੂੰ ਕਿੱਦਾਂ ਪਤਾ ਲੱਗਿਆ? ਮੇਰੀ ਸਿਸਟਰ ਸੀ, ਉਹਨੇ ਸੁਸਾਈਡ ਨਹੀਂ ਕੀਤਾ, ਉਹਨੂੰ ਮਾਰਿਆ ਗਿਆ ਹੈ ਕਿਉਂਕਿ ਸਾਨੂੰ ਕਿਸੇ ਨੇ ਫੋਨ ਕੀਤਾ ਸੀ, ਅਸੀਂ ਉਹਦੀ ਰਿਕਾਰਡਿੰਗ ਵੀ ਕੀਤੀ ਹੈ। ਅਤੇ ਦੂਜੇ ਨੰਬਰ 'ਤੇ ਇਹ ਦਾਜ ਵਾਸਤੇ ਵੀ ਤੰਗ ਕਰਦੇ ਸੀ, ਉਦੋਂ ਵੀ ਮੇਰੇ ਭੈਣ ਨੂੰ ਤੰਗ ਕਰਦੇ ਸੀ, ਕੱਲ੍ਹ ਇਹਨਾਂ ਦੇ ਘਰ ਲੜਾਈ ਵੀ ਹੋਈ ਹੈ ਅਤੇ ਇਸ ਕਰਕੇ ਸਾਨੂੰ ਇਨਸਾਫ ਮਿਲਣਾ ਚਾਹੀਦਾ। ਜਿਹੜੀ ਮੈਰਿਜ ਨੂੰ ਕਿੰਨੀ ਦੇਰ ਹੋ ਗਈ ਸੀਗੀ? ਕੋਈ ਬੱਚਾ ਵੀ ਹੈਗਾ? ਹਾਂਜੀ, ਇੱਕ ਛੋਟੀ ਜਿਹੀ ਕੁੜੀ ਹੈ, 2 ਸਾਲ। ਮੈਰਿਜ ਨੂੰ ਕਿੰਨੀ ਦੇਰ ਹੋ ਗਈ? ਮੈਰਿਜ ਨੂੰ 3 ਸਾਲ ਹੋ ਗਈ। ਅਤੇ ਉਸ ਤੋਂ ਬਾਅਦ ਤੰਗ ਕਰਨਾ ਸ਼ੁਰੂ ਕੀਤਾ? ਹਾਂਜੀ। ਅਤੇ ਘਰ ਵਿੱਚ ਕਦੀ ਦੱਸਿਆ ਵੀ ਸੀਗਾ ਤੁਹਾਡੀ ਸਿਸਟਰ ਨੇ ਕਿ ਮੈਨੂੰ ਤੰਗ ਕਰੀ? 6 ਮਹੀਨੇ ਸਾਡੇ ਘਰ ਵੀ ਰਹਿ ਕੇ ਗਈ ਹੈ। ਅਸੀਂ ਫਿਰ ਕਿਹਾ ਚਲੋ ਕੋਈ ਗੱਲ ਨਹੀਂ, ਪਰ ਫਿਰ ਵੀ ਇਹ ਨਹੀਂ ਸੁਧਰੇ। ਫਿਰ ਇਹਨਾਂ ਨੇ ਆਖਰ ਨੂੰ ਮਾਰ ਹੀ ਦਿੱਤਾ। ਦਾਜ ਵੀ ਦਾਜ ਪਿੱਛੇ ਤੰਗ ਕਰਦੇ ਸੀ, ਹੁਣ ਦਾਜ ਪਿੱਛੇ ਤੰਗ ਕਰ ਰਹੇ ਸੀ। ਅਸੀਂ ਦਾਜ ਵੀ ਦੇ ਦੇਣਾ ਸੀ, ਪੈਸੇ ਵੀ ਜੋੜੇ ਪਏ ਦਾਜ ਵਾਸਤੇ, ਪਰ ਦਾਜ ਦੇਣਾ ਕਿਹਨੂੰ ਸੀ? ਅਤੇ ਅੱਜ ਤੁਹਾਨੂੰ ਪਤਾ ਕਿੱਦਾਂ ਲੱਗਿਆ ਜਿਹੜੇ ਸੁਸਾਈਡ ਹੋਏ? ਸਾਨੂੰ ਕਿਸੇ ਨੇ ਫੋਨ ਕੀਤਾ, ਜਾਂ ਤਾਂ ਇਹ ਆਪ ਫੋਨ ਕਰਦੇ, ਫਿਰ ਸੀ ਗੱਲ ਗੁਆਂਢੀਆਂ ਨੇ ਫੋਨ ਕੀਤਾ ਇਹਨਾਂ ਦੇ। ਉਹ ਵੀ ਉਹ ਕਹਿੰਦੇ ਅਸੀਂ ਗਵਾਹੀ ਦੇਣ ਨੂੰ ਤਿਆਰ ਹਾਂ। ਠੀਕ ਹੈ, ਅਤੇ ਹੁਣ ਕਿਸ ਤਰ੍ਹਾਂ ਬੰਦੇ ਅਰੈਸਟ ਕਰ ਲਿਆ ਤੁਹਾਡੇ ਜੀਜੇ? ਨਹੀਂ, ਇਹ ਬੰਦਾ ਅਰੈਸਟ ਨਹੀਂ ਕੀਤਾ, ਸਾਨੂੰ ਸਾਰੇ ਅਰੈਸਟ ਹੋਣੇ ਚਾਹੀਦੇ। ਅਤੇ ਪੁਲਿਸ ਵੱਲੋਂ ਜਿਹੜੀ ਕਾਰਵਾਈ ਕਿੱਦਾਂ ਦੀ ਚੱਲ ਰਹੀ ਹੈ? ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਹੋ ਰਹੀ, ਜੇ ਕਾਰਵਾਈ ਹੋਣੀ ਚਾਹੀਦੀ ਹੈ ਸਖਤ ਕਾਰਵਾਈ ਹੋਣੀ ਚਾਹੀਦੀ। ਤੁਸੀਂ ਹੁਣ ਥਾਣੇ ਆਏ ਹੋ, ਦਰਖਾਸਤ ਲਿਖਾਤੀ, ਕੰਪਲੇਂਟ ਹੋ ਗਿਆ, ਪਰਚਾ ਦਰਜ ਹੋ ਗਿਆ? ਹਾਂਜੀ, ਪਰਚਾ ਦਰਜ ਹੋ ਗਿਆ। ਹਾਂਜੀ ਸਰ, ਕੈਲਾਸ਼ ਨਗਰ ਰੋਡ 'ਤੇ ਸ਼ਿਮਲਾ ਕਲੋਨੀ ਦੇ ਵਿੱਚ ਇੱਕ ਲੜਕੀ ਵੱਲੋਂ ਜਿਹੜਾ ਫਾਲ ਹੈਗਾ, ਅੱਜ ਮੌਕਾ ਦੇਖਣ ਤੁਸੀਂ ਪਹੁੰਚੇ ਹੋ, ਤਾਂ ਕੀ ਕਹਿਣਾ ਚਾਹੁੰਦੇ, ਕੀ ਪਤਾ ਲੱਗਿਆ? ਉਹਦੇ ਸਾਨੂੰ ਇਹ ਇਤਲਾਹ ਮਿਲੀ ਸੀਗੀ ਕਿ ਰਾਜਵਿੰਦਰ ਕੌਰ ਨਾਮ ਦੀ ਲੜਕੀ ਹੈ, ਉਹਦੀ ਡੈਥ ਹੋਈ ਹੈ, ਵੀ ਉਹਦੀ ਬਿਜਲੀ ਬੋਡੀ ਹੈ, ਉਹ CMC ਹੋਸਪਿਟਲ ਪਈ ਹੈ। ਉਹਦੇ ਸੰਬੰਧ 'ਚ ਮੌਕੇ 'ਤੇ ਆਏ ਹਾਂ, ਪੜਤਾਲ ਕਰ ਰਹੇ ਹਾਂ, ਬਿਆਨਾਂ ਮੁਤਾਬਕ ਜੋ ਕਾਨੂੰਨ ਦੇ ਮੁਤਾਬਕ ਕਾਰਵਾਈ ਅਸੀਂ ਕਰਾਂਗੇ। ਸਰ ਕਿੰਨੀ ਕੁ ਉਮਰ ਹੈ ਬੱਚੇ ਦੀ? 25 ਸਾਲ। ਕਿੰਨੀ ਕੁ ਦੇਰ ਹੋ ਗਈ ਮੈਰਿਜ ਨੂੰ? ਔਰ ਕਿ 3 ਸਾਲ ਦੇ ਕਰੀਬ ਮੈਰਿਜ ਹੋਈ ਹੈ ਉਹਨੂੰ। ਲੜਕੇ ਦੇ ਪਰਿਵਾਰ 'ਚੋਂ ਕੋਈ ਮਿਲਿਆ ਇਸ ਟਾਈਮ ਘਰੇ? ਨਹੀਂ, ਅਸੀਂ ਪੜਤਾਲ ਕਰ ਰਹੇ ਹਾਂ, ਫਿਰ ਆਉਣ ਉਹਨਾਂ ਕਰਨ ਦਾ ਕੋਈ ਨਹੀਂ ਸੀਗਾ, ਉਹ ਵੈਰੀਫਾਈ ਕਰਕੇ ਜੋ ਕਾਨੂੰਨੀ ਕਾਰਵਾਈ ਅਸੀਂ ਕਰਾਂਗੇ। ਸਰ ਕੋਈ ਬੱਚਾ ਵੀ ਹੈਗਾ? ਇੱਕ ਬੱਚੀ ਹੈ, ਬੇਟੀ ਹੈ ਇਹਨਾਂ ਦੀ, 1.5 ਸਾਲ ਦੀ। ਠੀਕ ਹੈ। ਬਿਊਰੋ ਰਿਪੋਰਟ, ਸਫ਼ਰ ਟੀਵੀ।